मोगा के सांधावाली बस्ती में स्थित एक सरकारी मिडिल स्कूल पर ताला लगा दिया गया, जिसके बाद बच्चों और माता पिता ने स्कूल खोलने की मांग की और धरना प्रदर्शन किया। बातचीत में बच्चों के माँ बाप ने बताया कि ये सरकारी स्कूल काफी सालों से चल रहा है, लेकिन कुछ हाई अथॉरिटी वाले आए और उन्होंने यहाँ पर ताला लगा दिया। आज सुबह जब बच्चों के माँ बाप पेरेंट्स टीचर मीटिंग के लिए आए तो स्कूल में ताला लगा हुआ था। बच्चों के माँ बाप ने कहा कि उनके बच्चों का भविष्य खतरे में है और सरकार से बच्चों को जल्द से जल्द पढ़ने के लिए जगह मुहैया कराने की अपील की। तो वही स्कूल के टीचर ने बताया कि कल हमें एक नोटिस मिला था, जिसके बाद पुलिस प्रशासन और कुछ लोगों ने इस स्कूल को बंद कर दिया। टीचरों ने भी यही कहा कि अगर इसी तरह स्कूल बंद रहेगा तो बच्चों की पढ़ाई पर काफी असर पड़ेगा, तो या तो सरकार उन्हें स्कूल खोल कर दे दे या उन्हें कोई ऐसी जगह मुहैया करवा दे जहाँ पर उनके बच्चों की पढ़ाई करवाई जा सके, ताकि बच्चों की पढ़ाई का नुकसान ना हो। नाम की तोड़ा? नाम जी गौरव भाई। गौरव बेटा, तुसी आज स्कूल दे बाहर नारेबाजी कर रहे हो, की करना? ओ जी बाहर जी पुलिस वाले आए सी जी, वो ताला ला के चले गए जी। वो कहंदे हुण तुसी स्कूल नहीं आना हमेशा लई। वो कहंदे जी हुण जी हमेशा लई बंद हो जाना जी। ये बेटे की कारण है स्कूल नु लॉक लग्या? तुहानू उन्होंने दस्या नहीं जदों स्कूल नु लॉक लाउणा सी? नहीं जी, सानू कहंदे जी हुण तुसी स्कूल नहीं पढ़ना। कौन लोग सी हो? हाँ जी कौन सी? ओदा ही पुलिस वाले सी जी। केड़े स्कूल च पढ़दे हो ते केड़ी क्लास च? जी सरकारी मिडल च पढ़दे हां जी, 8वीं क्लास च जी। हुण की करोगे तुसी? हुण जी हुण तां ही नारे लावांगे जी। अज सारे पंजाब दे विच पेरेंट्स मीटिंग भी रखी गई, पेरेंट्स मीटिंग रखी गई सी। हां जी बाहर बैठे हो, धुप्पे बैठे हो सड़क दे विच। हां जी ओ जी हुण असी की कर सकदे हां जी? हुण जी हुण ताला ला के चले गए जी। हुण असी तां ही स्कूल आए जी, ताला लगा देखिया। टीचर आईयां सी? टीचर तुहानूं मिलियां? टीचर आ गए? टीचर मिले आ जी सानूं। की कहंदे टीचर? टीचर कहंदे इत्थे बैह जाओ तुसीं, आपां धरना लाउने आ, आपां सारे आपदे मम्मी पापा नूं लै के आओ। अज जी पेरेंट्स मीटिंग सीगी, अज सानूं पेरेंट्स मीटिंग होण दित्ती। लगदा नहीं इस तरह बच्चों का भविष्य भी खराब होएगा? हाँ जी। मेरा नाम रितू है। ਇਹਨੂੰ ਬੇਟਾ ਤੁਸੀਂ ਅੱਜ ਸਕੂਲ ਦੇ ਬਾਹਰ ਧਰਨਾ ਲਗਾ ਰਹੇ ਹੋ, ਕੀ ਇਹ ਕਰ ਰਿਹਾ? ਸਾਨੂੰ ਜੀ ਅਸੀਂ ਸਕੂਲ ਆਏ ਸੀ ਜੀ, ਕੱਲ੍ਹ ਸਾਨੂੰ ਕਹਿ ਕੇ ਗਏ ਸੀ ਜੀ ਕੱਲ੍ਹ ਤੁਸੀਂ ਸਕੂਲ ਨਹੀਂ ਆਉਣਾ, ਅਤੇ ਵੀ ਅਸੀਂ ਆ ਗਏ ਸਕੂਲ, ਅਤੇ ਉਹ ਮੈਮ ਕਹਿੰਦੇ ਹੁਣ ਧਰਨਾ ਲਾ ਕੇ ਬੈਠਾਂਗੇ, ਉਹ ਬੰਦ ਕਰ ਗਏ ਸਕੂਲ। ਕਿਉਂ ਬੰਦ ਕਿਉਂ ਕੀਤਾ, ਕਿਹਨੇ ਬੰਦ ਕਰਵਾਇਆ? ਕੋਰਟ ਆਏ ਸੀ, ਉੱਥੋਂ ਕੋਈ ਆਏ ਸੀਗੇ, ਉਹਨਾਂ ਤਾਲਾ ਲਗਾ ਕੇ ਚਲੇ ਗਏ। ਹੁਣ ਕੀ ਤੁਸੀਂ ਪੜ੍ਹਨਾ ਚਾਹੁੰਦੇ ਹੋ? ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ? 6ਵੀਂ 'ਚ। ਹੁਣ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਮੰਗ ਕੀ ਕਰਦੇ? ਅਸੀਂ ਇਹੀ ਮੰਗ ਕਰਦੇ ਹਾਂ ਕਿ ਸਾਡਾ ਸਕੂਲ ਖੋਲ ਦਿੱਤਾ ਜਾਵੇ। ਜੀ ਸ਼ਾਮਲ। ਕੀ ਨਾਮ ਕੀ ਹੈ? ਜੀ ਸ਼ਾਮਲ। ਸ਼ਾਮਲ ਤੁਸੀਂ ਸਕੂਲ ਦੇ ਬਾਹਰ ਧਰਨਾ ਲਗਾ ਰਹੇ ਹੋ, ਕੀ ਕਾਰਨ ਸਾਰਾ? ਜੀ ਕਾਰਨ ਹੈ ਜੀ, ਜੀ ਕੱਲ੍ਹ ਜੀ ਪੁਲਿਸ ਪ੍ਰਸ਼ਾਸਨ ਆਈ ਸੀ ਜੀ, ਕੋਰਟ ਦੇ ਆਏ ਸੀ ਜੀ ਬੰਦੇ ਜੀ, ਸਾਡੇ ਜੀ ਸਕੂਲ ਨੂੰ ਤਾਲਾ ਲਾ ਕੇ ਚਲੇ ਗਏ ਜੀ, ਸਾਡਾ ਜੀ ਸਕੂਲ ਖੋਲ ਦਿੱਤਾ ਜਾਵੇ ਜੀ, ਇਹੀ ਧਰਨਾ ਲਾਇਆ ਜੀ। ਕਿਹੜੇ ਸਕੂਲ 'ਚ ਪੜ੍ਹਦੇ ਹੋ, ਕਿਹੜੀ ਕਲਾਸ 'ਚ ਪੜ੍ਹਦੇ? ਜੀ ਸਰਕਾਰੀ ਮਿਡਲ ਸਕੂਲ 'ਚ ਪੜ੍ਹਦੇ ਹਾਂ ਜੀ, 8ਵੀਂ ਕਲਾਸ 'ਚ ਜੀ। ਤੁਹਾਨੂੰ ਪਤਾ ਹੈ ਕਿ ਸਕੂਲ ਨੂੰ ਤਾਲਾ ਕਿਉਂ ਲਗਾਇਆ ਗਿਆ? ਜੀ ਨਹੀਂ ਜੀ, ਸਾਨੂੰ ਨਹੀਂ ਪਤਾ ਜੀ। ਤੁਹਾਨੂੰ ਜਦੋਂ ਸਕੂਲ 'ਚ ਤਾਲਾ ਲਗਾਉਣ ਤੋਂ ਪਹਿਲਾਂ ਤੁਹਾਨੂੰ ਕੋਈ ਉਹਨਾਂ ਨੇ ਇਤਲਾਹ ਦਿੱਤੀ ਵੀ ਅਸੀਂ ਸਕੂਲ ਬੰਦ ਕਰਨ ਲੱਗੇ ਹਾਂ? ਜੀ ਨਹੀਂ ਜੀ, ਕੋਈ ਸਲਾਹ ਨਹੀਂ ਦਿੱਤੀ ਜੀ। ਕਿਹਨਾਂ ਨੇ ਬੰਦ ਕੀਤਾ ਪਤਾ ਕੁਛ? ਜੀ ਹਾਂਜੀ ਜੀ, ਕੋਰਟ ਵਾਲਿਆਂ ਨੇ ਜੀ ਬੰਦ ਕੀਤਾ ਜੀ, ਪੁਲਿਸ ਪ੍ਰਸ਼ਾਸਨ ਆਏ ਸੀ ਜੀ ਨਾਲ। ਹੁਣ ਕੀ ਮੰਗ ਕੀ ਕਰਦੇ ਹੋ? ਜੀ ਅਸੀਂ ਮੰਗ ਇਹੀ ਕਰਦੇ ਹਾਂ ਜੀ, ਸਾਡਾ ਸਕੂਲ ਖੋਲ ਦਿੱਤਾ ਜਾਵੇ ਜੀ, ਸਾਡਾ ਜੀ ਭਵਿੱਖ ਖਰਾਬ ਹੁੰਦਾ ਜੀ, ਪੜ੍ਹਾਈ ਖਰਾਬ ਹੁੰਦੀ ਜੀ, ਇਸ ਕਰਕੇ ਜੀ ਸਾਡਾ ਸਕੂਲ ਖੋਲ ਦਿੱਤਾ ਜਾਵੇ। ਰਸ਼ਮੀ ਸੂਰ, ਤੁਸੀਂ ਕਿਹੜੇ ਸਕੂਲ ਦੇ ਟੀਚਰ ਹੋ ਤੁਸੀਂ? ਮਿਡਲ ਸਕੂਲ ਸਾਧਾ ਵਾਲੀ ਬਸਤੀ। ਮੈਮ ਅੱਜ ਕੀ ਕਾਰਨ ਹੈ ਬੱਚੇ ਬਾਹਰ ਬੈਠੇ, ਸਕੂਲ ਨੂੰ ਲੋਕ ਲੱਗਿਆ ਹੋਇਆ, ਕੀ ਕਾਰਨ ਕੀ ਹੋਇਆ ਜਿਹਦਾ ਬੱਚੇ ਬਾਹਰ ਬੈਠੇ? ਬੱਚੇ ਜੀ ਕੱਲ੍ਹ 1:45 ਇੱਕ ਟੀਮ ਆਈ ਸੀ, ਹਾਈ ਅਥਾਰਟੀਜ਼ ਜਿਹੜੇ ਵੀ ਆਫਿਸਰਸ ਹੋਣਗੇ, ਉਹਨਾਂ ਨੇ ਆ ਕੇ ਕਿਹਾ ਕਿ ਇਸ ਜਗ੍ਹਾ ਦਾ ਅਸੀਂ ਕਬਜ਼ਾ ਲੈਣਾ, ਕਿ ਇਸ ਜਗ੍ਹਾ ਨੂੰ ਅਸੀਂ ਲੋਕ ਕਰਨਾ, ਸਾਡੇ ਕੋਲ ਹਾਈ ਕੋਰਟ ਦੇ ਜਾਂ ਕੋਰਟ ਦੇ ਆਰਡਰ ਹੈ, ਅਤੇ ਉਹ ਕੋਰਟ ਆਰਡਰਸ ਲੈ ਕੇ ਆਏ ਸੀ ਕਿ ਬਸ ਉਸ ਬੇਸ 'ਤੇ ਉਹ ਲੋਕ ਕਰਕੇ ਚਲੇ ਗਏ ਕਿ ਅਸੀਂ ਉਹ ਆਰਡਰਸ ਫੋਲੋ ਕਰਦੇ ਹਾਂ। ਨਹੀਂ ਇਹਦੇ ਬਾਰੇ ਕਿਸੇ ਨੂੰ ਪਹਿਲਾਂ ਇਤਲਾਹ ਨਹੀਂ ਕੀਤਾ ਗਿਆ ਸਕੂਲ ਨੂੰ ਜਾਂ ਕਿਸੇ ਪ੍ਰਸ਼ਾਸਨ ਨੂੰ ਇਤਲਾਹ ਨਹੀਂ ਕੀਤਾ ਗਿਆ? ਨਹੀਂ ਕੀਤੀ ਗਈ ਹੈ। ਭਵਿੱਖ ਨਾਲ ਖੇਡਿਆ ਜਾ ਰਿਹਾ? ਨਹੀਂ, ਇੱਦਾਂ 10 ਦਿਨ ਪਹਿਲਾਂ ਜ਼ਰੂਰ ਇਹ ਇਨਫੋਰਮੇਸ਼ਨ ਦਿੱਤੀ ਗਈ ਸੀ, ਕਿਉਂਕਿ ਸਾਨੂੰ ਪੂਰੀ ਹਿਸਟਰੀ ਦਾ ਤਾਂ ਸਾਨੂੰ ਖੁਦ ਨਹੀਂ ਪਤਾ ਸੀਗਾ ਕਿ ਇੱਥੇ ਕੀ ਚੱਲ ਰਿਹਾ। ਹੁਣ ਜਿੱਦਾਂ ਇਹਨਾਂ 10 ਦਿਨਾਂ 'ਚ, ਕਿਉਂਕਿ ਪਹਿਲਾਂ ਵੀ ਇਹ ਕਬਜ਼ਾ ਲੈਣ ਆਏ ਸੀ, ਉਦੋਂ ਵੀ ਅਸੀਂ ਇਹੀ ਕਿਹਾ ਸੀਗਾ ਕਿ ਸਾਨੂੰ ਇਸ ਬਾਰੇ ਕੁਛ ਨਹੀਂ ਪਤਾ, ਕਿ ਸਾਨੂੰ ਥੋੜ੍ਹਾ ਟਾਈਮ ਦਿਓ। ਹੈ ਕਿ ਮਾਮਲਾ ਕੀ ਹੈ, ਕਿਸ ਤਰ੍ਹਾਂ ਮਾਮਲਾ? ਜੋ ਇਹਨਾਂ ਦੇ ਦੱਸਣ ਦੇ ਮੁਤਾਬਿਕ ਹੈ ਮਹੱਲੇ ਵਾਲਿਆਂ ਦੇ, ਕਿ ਇਹ ਜਗ੍ਹਾ ਸ਼ੁਰੂ ਤੋਂ ਮੰਦਿਰ ਅਤੇ ਗੁਰਦੁਆਰਾ ਬਣਿਆ ਹੋਇਆ ਸੀਗਾ, ਅਤੇ ਜਿਹੜੀ ਆਹ ਜਗ੍ਹਾ ਸੀ ਉਹ ਕਹਿੰਦੇ ਕਿ ਮੇਰੀ ਹੈ, ਜਿਨ੍ਹਾਂ ਨੇ ਵੀ ਕੇਸ ਕੀਤਾ ਹੋਊਗਾ। ਆਈ ਡੋਂਟ ਨੋ ਕਿ ਉਹ ਕੌਣ ਹੈ। ਕੇਸ ਜਿੱਤ ਗਏ ਜੀ? ਹਾਂਜੀ। ਫਿਲਹਾਲ ਤਾਂ ਜੀ ਅੱਜ ਪਹਿਲਾ ਦਿਨ ਹੈ, ਅਸੀਂ ਉਹੀ ਕੋਸ਼ਿਸ਼ ਕਰ ਰਹੇ ਹਾਂ ਕਿ ਬੱਚਿਆਂ ਦੀਆਂ ਕਲਾਸਿਸ ਕਿੱਥੇ ਲਗਾਉਣ, ਕਿਉਂਕਿ ਇੱਦਾਂ ਤਾਂ ਪੋਸੀਬਲ ਨਹੀਂ ਹੈਗਾ, ਬੱਚਿਆਂ ਦੀ ਸਟੱਡੀ ਬਹੁਤ ਖਰਾਬ ਹੋ ਗਈ। ਪੰਜਾਬ ਸਰਕਾਰ ਵੱਲੋਂ ਅੱਜ ਪੇਰੈਂਟਸ ਮੀਟਿੰਗ ਵੀ ਰੱਖੀ ਗਈ? ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ, ਅਸੀਂ ਮੀਟਿੰਗ ਲਈ ਕੋਸ਼ਿਸ਼ ਕਰ ਰਹੇ ਹਾਂ ਕਿ ਪਹਿਲੇ ਗੁਰਦੁਆਰੇ ਲਈ ਤਾਂ ਮੀਟਿੰਗਸ ਹੋਣਗੀਆਂ, ਉਹਨਾਂ ਦੇ ਜੋ ਵੀ ਹੈੱਡ ਹੁੰਦੇ ਆ,
वो कहते कि असं गल करके थोड़ा दसागे तो असं फिलहाल प्रायमरी स्कूल च अरेज किया बच्चों का असं बच्चों पी टी एम लिए उत्थे लैके जा रहे हैं। लगता नहीं इस तरह बच्चों का भविख खराब है जिस तरह बच्चे सड़कों पर बैठे है स्कूल में भी लॉक लग चुका है अज पूरे पंजाब पेरेंट्स मीटिंग भी रखी गई है। बिल्कुल जी बिल्कुल रखी गई है। हाँ जी मीटिंग तो असं करांगे जरूर करांगे प्राइमरी स्कूल च अरेंज कर चुके हैं पर नेक्स्ट की स्टेप है ये तो हुन हाई अथॉरिटीज ही सानू दस सकती है ना। ऐसी सभी और खबरों के लिए लाइक कीजिए हमारा फेसबुक का ये पेज और यूट्यूब पर सब्सक्राइब कीजिए हमारा पेज और देखते रहिए पंजाब केसरी।